ਯਾਨੀ ਕਿ 50 ਤੋਂ 55 60 ਤੱਕ ਕੁਇੰਟਲ ਦੇ ਹਿਸਾਬ ਨਾਲ ਮਠਿਆਈਆਂ ਹੋ ਜਾਂਦੀਆਂ ਸਾਰੀਆਂ ਪਲੱਸ ਚਾਹ ਦੇ ਲੰਗਰ ਚੱਲਣਗੇ, ਦੁੱਧ ਦੇ ਲੰਗਰ ਚੱਲਣਗੇ, ਇਹ ਨਿਰੰਤਰ ਹੁਣ ਚੱਲਦੇ ਜਾਣਗੇ, ਰਾਤ ਦੇਰ ਰਾਤ ਤੱਕ ਚੱਲਦੇ ਆ। ਤਕਰੀਬਨ ਸਾਰੀਆਂ ਮਠਿਆਈਆਂ ਵੱਧ ਤੋਂ ਵੱਧ ਲਾੜੀ ਖੁਸ਼ ਹੁੰਦੀ ਹੈ ਵੀ ਜਿਹੜੀਆਂ ਦੇਸੀ ਘਿਓ ਨਾਲ ਹੀ ਹੋਣ, ਕਿਉਂਕਿ ਸੰਗਤਾਂ ਸਹਿਯੋਗ ਕਰਦੀਆਂ ਨੇ, ਸੰਗਤਾਂ ਸਹਿਯੋਗ ਨਾਲ ਸਾਰੇ ਕਾਰਜ ਹੁੰਦੇ ਨੇ। 6-7 ਤਰ੍ਹਾਂ ਦੇ ਗੋਭੀ ਦੇ ਸਨੈਕਸ ਨੇ, ਕਚਾਲੂ ਦੇ ਸਨੈਕਸ ਨੇ, ਪਾਲਕ ਦੇ ਪਕੌੜੇ ਨੇ, ਖੁੰਭਾਂ ਦੇ ਪਕੌੜੇ ਨੇ, ਪਨੀਰ ਦੇ ਪਕੌੜੇ ਨੇ, ਇਹ ਵੱਖਰੇ ਵੱਖਰੇ ਆਲੂ ਦੇ ਦੌਰਾਨ ਬੱਚੇ ਖੁਸ਼ ਹੋ ਖਾਂਦੇ ਫਿੰਗਰ ਉਹ ਨੇ, ਨਿਊਡਲ ਨੇ, ਇਹ ਸਾਰੇ ਮਨੀ ਵਾਰ ਵਾਰੀ ਲੱਗੀ ਜਾਣੇ ਸਾਰੇ। ਸਾਡੀ ਸੋਚ ਇਹ ਹੁੰਦੀ ਵੀ ਸੰਗਤ ਜਿਹੜੀ ਚੀਜ਼ ਖੁਸ਼ ਹੋ ਕੇ ਸਕਦੀ ਹੈ ਨਾ ਉਹ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਇਸ ਵਕਤ ਮੌਜੂਦ ਹਾਂ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਜੀ ਦੇ ਬਾਅਦ, ਤਾਂ ਦੱਸ ਦਈਏ ਕਿ ਅੱਜ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਮੌਕੇ ਜਿਹੜਾ ਵੱਖ ਵੱਖ ਤਰ੍ਹਾਂ ਦੇ ਜਿਹੜੇ ਲੰਗਰ ਜੋ ਹੈ ਸੰਗਤਾਂ ਵੱਲੋਂ ਲਗਾਏ ਗਏ ਨੇ, ਤਾਂ ਕੋਈ ਇੱਕ ਤੁਸੀਂ ਇਹ ਵੀ ਵੇਖ ਸਕਦੇ ਮੇਰੇ ਮਗਰ ਜੋ ਲੰਗਰ ਮਠਿਆਈਆਂ ਦਾ ਲੰਗਰ ਖਾਸ ਤੌਰ ਦੇ ਉੱਤੇ ਦੇਸੀ ਘਿਓ ਦੀਆਂ ਤਿਆਰ ਕੀਤੀਆਂ ਮਠਿਆਈਆਂ ਜਿਹੜੀਆਂ ਹੈਗੀਆਂ ਨੇ, ਵੱਖ ਵੱਖ ਤਰ੍ਹਾਂ ਦੀਆਂ ਮਠਿਆਈਆਂ ਜੋ ਕਿ ਕੁੱਲ ਜੇਕਰ ਗੱਲ ਕਰ ਲਈਏ 50 ਤੋਂ 55 ਕੁਇੰਟਲ ਤੋਂ ਵੀ ਜ਼ਿਆਦਾ ਮਠਿਆਈਆਂ ਜੋ ਇੱਥੇ ਤਿਆਰ ਕਰਕੇ ਸੰਗਤਾਂ ਦੇ ਵਿੱਚ ਵਰਤਾਉਣ ਨੂੰ ਤਿਆਰ ਕੀਤੀਆਂ ਗਈਆਂ ਨੇ, ਤਾਂ ਜਿਨ੍ਹਾਂ ਵੱਲੋਂ ਸੇਵਾ ਨਿਭਾਈ ਜਾ ਰਹੀ ਆ ਉਹ ਵੀ ਸਾਡੇ ਨਾਲ ਮੌਜੂਦ ਨੇ, ਤਾਂ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਜੀ ਜਿਹੜੀ ਅੱਜ ਇੱਥੇ ਤੁਹਾਡੇ ਵੱਲੋਂ ਸੇਵਾ ਨਿਭਾਈ ਜਾ ਰਹੀ ਆ ਬਾਬਾ ਜੀ ਦੇ ਜਨਮ ਦਿਹਾੜੇ ਮੌਕੇ, ਤਾਂ ਕਿੰਨੀਆਂ ਮਠਿਆਈਆਂ ਹੈਗੀਆਂ ਨੇ, ਕਿੰਨੇ ਤਰ੍ਹਾਂ ਦੀਆਂ ਮਠਿਆਈਆਂ ਨੇ, ਤੇ ਕੁੱਲ ਕਿੰਨੀ ਜੇ ਗੱਲ ਕਰ ਲਈਏ ਕੁਆਂਟਿਟੀ ਹੈਗੀ ਹੈ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੱਸ ਰਹੇ ਧੰਨ ਧੰਨ ਬਾਬਾ ਦੀਪ ਸਿੰਘ ਲੋਕ ਭਲਾਈ ਸੁਸਾਇਟੀ ਸੇਵਕ ਜਥਾ ਜੁੜੇ ਕਰਦੇ ਪ੍ਰੇਮੀ ਨੇ ਸਾਰੇ ਸ਼ਹੀਦਾਂ ਸਾਹਿਬ ਦੇ, ਤੇ ਗੁਰੂ ਸਾਹਿਬ ਬਾਬਾ ਜੀ ਤਰਸ ਕਰਦੇ ਨੇ ਹਰ ਸਾਲ ਦੀ ਤਰ੍ਹਾਂ, ਇਸ ਵਾਰ ਵੀ ਬਾਬਾ ਜੀ ਨੇ ਕਿਰਪਾ ਕੀਤੀ ਤਰਸ ਕੀਤਾ, ਆਪ ਸਿਰ ਤੇ ਹੱਥ ਰੱਖ ਕੇ ਸੰਗਤਾਂ ਦੇ ਸਹਿਯੋਗ ਦੇ ਨਾਲ ਸਾਰੀਆਂ ਸੇਵਾਵਾਂ ਲੈਂਦੇ ਨੇ, ਤੇ ਗੁਰੂ ਸਾਹਿਬ ਇਸ ਦੇ ਵਿੱਚ 50 ਤੋਂ ਪਲੱਸ ਯਾਨੀ ਕਿ 50 ਤੋਂ 55 60 ਤੱਕ ਕੁਇੰਟਲ ਦੇ ਹਿਸਾਬ ਨਾਲ ਮਠਿਆਈਆਂ ਹੋ ਜਾਂਦੀਆਂ ਸਾਰੀਆਂ ਮਿਲਾ ਕੇ, ਤੇ ਉਹਦੇ ਨਾਲ ਪੂੜੀ ਛੋਲੇ ਦੇ ਲੰਗਰ ਚੱਲਦੇ ਨੇ, ਕੜੀ ਚੌਲ ਦੇ ਚੱਲਦੇ ਨੇ, ਨਿਊਡਲ ਕੁਲਚਾ ਚੱਲਦਾ ਨਾਲ, ਨਿਊਡਲ ਚੱਲਦੇ ਨੇ, ਕੁਇੰਟਲ ਡੇਢ ਕੁਇੰਟਲ ਨਿਊਡਲ ਨੇ ਉਹ ਵੀ ਚੱਲਣਗੇ, ਉਹਦੇ ਨਾਲ ਪਲੱਸ ਚਾਹ ਦੇ ਲੰਗਰ ਚੱਲਣਗੇ, ਦੁੱਧ ਦੇ ਲੰਗਰ ਚੱਲਣਗੇ, ਇਹ ਨਿਰੰਤਰ ਹੁਣ ਚੱਲਦੇ ਜਾਣਗੇ, ਰਾਤ ਦੇਰ ਰਾਤ ਤੱਕ ਚੱਲਦੇ ਆ, 1:30-2 ਵੱਜ ਜਾਂਦੇ ਆ, ਸਮਾਪਤੀ ਕਰਦੇ ਆ ਨੂੰ 2:30-3 ਵੱਜਦੇ ਆ। ਬਾਬਾ ਜੀ ਦੇ ਨਾਲ ਨਾਲ ਖਾਸ ਤੌਰ ਦੇ ਉੱਤੇ ਜਿਹੜੀਆਂ ਮਠਿਆਈਆਂ ਖਾਸ ਦੇਸੀ ਘਿਓ ਦੇ ਵਿੱਚ ਤਿਆਰ ਕਰਵਾਈਆਂ ਗਈਆਂ ਸਾਰੀਆਂ? ਹਾਂਜੀ ਵੀਰ ਜੀ, ਤਕਰੀਬਨ ਸਾਰੀਆਂ ਮਠਿਆਈਆਂ ਵੱਧ ਤੋਂ ਵੱਧ ਲਾੜੀ ਖੁਸ਼ ਹੁੰਦੀ ਹੈ ਵੀ ਜਿਹੜੀਆਂ ਦੇਸੀ ਘਿਓ ਨਾਲ ਹੀ ਹੋਣ, ਕਿਉਂਕਿ ਸੰਗਤਾਂ ਸਹਿਯੋਗ ਕਰਦੀਆਂ ਨੇ, ਸੰਗਤਾਂ ਸਹਿਯੋਗ ਨਾਲ ਸਾਰੇ ਕਾਰਜ ਹੁੰਦੇ ਨੇ, ਤੇ ਜਿੱਥੇ ਸੰਗਤ ਆ ਕੇ ਖੜੀ ਹੋ ਜਾਏ ਗੁਰੂ ਸਾਹਿਬ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ, ਉਸ ਵਾਸਤੇ ਸਾਰੇ ਹੀ ਕਾਰਜ ਦੇਸੀ ਘਿਓ ਦੇ ਨਾਲ ਹੀ ਹੁੰਦੇ ਨੇ, ਕਿਉਂਕਿ ਵਿਸ਼ੇਸ਼ ਤੌਰ ਤੇ ਦੂਰ ਦਰਾਜੇ ਤੋਂ ਵੀ ਸੰਗਤ ਅੱਜ ਜੋ ਇੱਥੇ ਪਹੁੰਚੀ ਹੁੰਦੀ ਆ ਗੁਰੂ ਘਰ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ, ਤਾਂ ਉਹਨਾਂ ਦੀ ਸਾਰੀ ਸੁੱਖ ਸਹੂਲਤ ਨੂੰ ਵੇਖਦੇ ਹੋਏ ਜਿੱਦਾਂ ਕਿ ਸੇਵਾਦਾਰਾਂ ਵੱਲੋਂ ਸਾਰਿਆਂ ਵੱਲੋਂ ਆਪਾਂ ਆਪਣੀ ਡਿਊਟੀ ਸਮਝ ਕੇ ਜਿਹੜਾ ਲੰਗਰ ਲਗਾਇਆ ਜਾਂਦਾ, ਤਾਂ ਤੁਹਾਡੇ ਵੱਲੋਂ ਵੀ ਇਸੇ ਤਰੀਕੇ ਨਾਲ ਸਵੇਰ ਤੋਂ ਲੰਗਰ ਸਟਾਰਟ? ਹਾਂਜੀ ਵੀਰ ਜੀ, ਚੱਕਰ ਹੁੰਦਾ ਵੀ ਅਸੀਂ ਸੋਚਦੇ ਹਾਂ ਵੀ ਜਦੋਂ ਲੰਚ ਟਾਈਮ ਜਿਸ ਤਰ੍ਹਾਂ ਅਸੀਂ ਸਮਝਦੇ ਹਾਂ, ਯਾਨੀ 12-1 ਵਜੇ ਤੋਂ ਹੁਣ 10-15 ਮਿੰਟ ਤੱਕ ਲੰਗਰ ਸਟਾਰਟ ਹੋਣ ਲੱਗਾ, ਹੁਣ ਪੂੜੀ ਛੋਲੇ, ਕੜੀ ਚੌਲ, ਵੱਖਰੇ ਵੱਖਰੇ ਸਨੈਕਸ ਹੈਗੇ 6-7 ਤਰ੍ਹਾਂ ਦੇ, ਗੋਭੀ ਦੇ ਸਨੈਕਸ ਨੇ, ਕਚਾਲੂ ਦੇ ਸਨੈਕਸ ਨੇ, ਪਾਲਕ ਦੇ ਪਕੌੜੇ ਨੇ, ਖੁੰਭਾਂ ਦੇ ਪਕੌੜੇ ਨੇ, ਪਨੀਰ ਦੇ ਪਕੌੜੇ ਨੇ, ਇਹ ਵੱਖਰੇ ਵੱਖਰੇ ਆਲੂ ਦੇ ਦੌਰਾਨ ਬੱਚੇ ਖੁਸ਼ ਹੋ ਖਾਂਦੇ ਫਿੰਗਰ ਉਹ ਨੇ, ਨਿਊਡਲ ਨੇ, ਇਹ ਸਾਰੇ ਮਨੀ ਵਾਰ ਵਾਰੀ ਲੱਗੀ ਜਾਣੇ ਸਾਰੇ। ਸਾਡੀ ਸੋਚ ਇਹ ਹੁੰਦੀ ਵੀ ਸੰਗਤ ਜਿਹੜੀ ਚੀਜ਼ ਖੁਸ਼ ਹੋ ਕੇ ਸਕਦੀ ਹੈ ਨਾ ਉਹ ਬਣਾਈਏ, ਕਿਉਂਕਿ ਜਦੋਂ ਸੰਗਤ ਸ਼ਕਦੀ ਚਿਹਰੇ ਤੇ ਮੁਸਕਰਾਹਟ ਆਉਂਦੀ ਹੈ, ਖੁਸ਼ ਹੁੰਦੇ ਨਾ, ਤਾਂ ਅਸੀਂ ਸਮਝਦੇ ਬਾਬਾ ਜੀ ਖੁਸ਼ ਹੋ ਗਏ। ਸਾਡੀ ਇਹ ਸੋਚ ਹੁੰਦੀ ਵੱਧ ਤੋਂ ਵੱਧ ਉਹ ਚੀਜ਼ ਬਣੇ ਜਿਹੜੀ ਸੰਗਤ ਖੁਸ਼ ਹੋ ਕੇ ਸਕੇ।
ਜਿਵੇਂ ਤੁਸੀਂ ਦੇਖਿਆ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ 50 ਤੋਂ 60 ਕੁਇੰਟਲ ਦੇ ਵਿੱਚ ਜੋ ਹੈ ਮਠਾਈਆਂ ਤਿਆਰ ਕੀਤੀਆਂ ਗਈਆਂ ਨੇ, ਤਾਂ ਸਾਰੀਆਂ ਜੋ ਦੇਸੀ ਘਿਓ ਦੇ ਵਿੱਚ ਜੋ ਇਹ ਮਠਾਈਆਂ ਤਿਆਰ ਕੀਤੀਆਂ ਗਈਆਂ ਨੇ, ਖਾਸ ਤੌਰ ਦੇ ਉੱਤੇ ਸੰਗਤ ਦੇ ਵਿੱਚ ਵਰਤਾਉਣ ਵਾਸਤੇ ਤਿਆਰ ਹੋਈਆਂ ਨੇ। ਤਾਂ ਜਿਵੇਂ ਤੁਸੀਂ ਦੇਖਿਆ ਕਿ ਇਸ ਤਰੀਕੇ ਦੇ ਨਾਲ ਤੁਹਾਡੇ ਨਾਲ ਵੀਡੀਓ ਹੋਰ ਵੀ ਸਾਂਝੀ ਕਰ ਦੇਵਾਂਗੇ ਕਿ ਕਿੱਦਾਂ ਕਿੰਨੇ ਸੇਵਾ ਭਾਵ ਦੇ ਨਾਲ ਜੋ ਸੰਗਤਾਂ ਵੱਲੋਂ ਜਿਹੜਾ ਆਪਾਂ ਆਪਣੀ ਸੇਵਾ ਨਿਭਾਈਆਂ ਜਾ ਰਹੀਆਂ ਨੇ, ਵੱਖ ਵੱਖ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਤਾਂ ਇਸੇ ਤਰੀਕੇ ਨਾਲ ਬਣੇ ਰਹੋ ਜਗਬਾਣੀ ਟੀਵੀ ਦੇ, ਤੁਹਾਡੇ ਨਾਲ ਕੱਲੀ ਕੱਲੀ ਤਸਵੀਰ ਜੋ ਹੈ ਸਾਂਝੀ ਕਰਦੇ ਰਹਾਂਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੈ ਸੁਨਕ, ਜਗਬਾਣੀ ਟੀਵੀ, ਸ਼੍ਰੀ ਅੰਮ੍ਰਿਤਸਰ।